ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਹਰ ਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੂਰਵ ਤੇ 10 ਸਤੰਬਰ ਨੂੰ ਹੋਣ ਜਾ ਰਿਹਾ ਵਾ। ਉੱਥੇ ਹੀ ਨਾਲ ਹੀ ਜਿਸ ਤਰ੍ਹਾਂ ਵੇਖਿਆ ਜਾਵੇ ਬਹੁਤ ਸਾਰੇ ਮੇਲਿਆਂ ਦੇ ਵਿੱਚ ਹੁੱਲੜਬਾਜ਼ ਟਰੈਕਟਰਾਂ ਦੇ ਉੱਤੇ ਡੀਜੇ ਲਾ ਕੇ ਤੇ ਤਰ੍ਹਾਂ ਤਰ੍ਹਾਂ ਦੇ ਨਾਲ ਸਟੰਟ ਕਰਦੇ ਨੇ ਤੇ ਹੁੱਲੜਬਾਜ਼ੀ ਕਰਦੇ ਨੇ, ਜਿਸ ਨਾਲ ਸੰਗਤਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਸਾਡੇ ਨਾਲ ਨੇ ਸਰਦਾਰ ਗੁਰਨਾਮ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੈਂਬਰ ਨੇ, ਆਪਾਂ ਗੱਲਬਾਤ ਕਰਾਂਗੇ ਇਹ ਜਿਹੜਾ ਅਨਾਊਂਸਮੈਂਟ ਕੀਤੀ ਜਾ ਰਹੀ ਹੈ ਕਿ ਕਿਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਪੂਰਵ ਦੇ ਸੰਬੰਧ ਵਿੱਚ ਹਰ ਸਾਲ ਅਸੀਂ ਪਹਿਲੇ ਬੇਨਤੀ ਕਰਦੇ ਹਾਂ, ਅਸੀਂ ਆਪ ਨੂੰ ਵੀ ਮੰਗ ਪੱਤਰ ਦਿੱਤਾ ਹੈ, SSB ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਜੋ ਇਹ ਵਿਆਹ ਪੂਰਵ ਵਾ, ਇੱਕ ਜੋੜ ਮੇਲਾ ਵਾ, ਇਹਨੂੰ ਜੋੜ ਮੇਲੇ ਦੀ ਤਰ੍ਹਾਂ ਮਨਾਇਆ ਜਾਵੇ, ਇਹਨੂੰ ਆਮ ਮੇਲਾ ਨਾ ਬਣਾਇਆ ਜਾਵੇ। ਸੰਗਤਾਂ ਨੂੰ ਬੇਨਤੀ ਆ, ਇਹਦੇ ਵਿੱਚ ਜਿਹੜੇ ਹੁੱਲੜਬਾਜ਼ ਮੋਟਰਸਾਈਕਲ ਸਲੰਸਰ ਲਾ ਕੇ ਪਟਾਕੇ ਪਾਉਂਦੇ ਨੇ, ਡੀਜੇ ਲਾ ਕੇ ਸੜਕਾਂ ਤੇ ਟਰੈਕਟਰਾਂ ਤੇ ਭੰਗੜੇ ਪਾਉਂਦੇ ਨੇ, ਗੰਦੇ ਗਾਣੇ ਲਾਉਂਦੇ ਨੇ, ਉਹਨਾਂ ਨੂੰ ਸਖ਼ਤ ਤਾੜ ਨਾਲ ਜਥੇਬੰਦੀ ਵੱਲੋਂ ਐਰਕਾ ਡਿਊਟੀਆਂ ਲੱਗ ਚੁੱਕੀਆਂ ਨੇ। ਜਿਹੜਾ ਵੀ ਹੁੱਲੜਬਾਜ਼ੀ ਕਰਦਾ ਫੜਿਆ ਗਿਆ, ਦੇਖਿਆ ਗਿਆ, ਉਹਦੀ ਫਿਰ ਸੇਵਾ ਕੀਤੀ ਜਾਏਗੀ। ਨਾਲ ਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ। ਦੂਸਰਾ, ਨਗਰ ਕੀਰਤਨ ਦੌਰਾਨ 9-10 ਤਰੀਕ ਨੂੰ ਜੋ ਇੱਥੇ ਨਗਰ ਕੀਰਤਨ ਲੋਕਲ ਸੇਵਾ ਹੁੰਦਾ ਵਾ, ਉਹਦੇ ਵਿੱਚ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ, ਸ਼ਰਾਬ ਦੇ ਠੇਕੇ, ਬੀੜੀ, ਸਿਗਰਟ, ਤੰਬਾਕੂ ਦੀਆਂ ਨਸ਼ੀਲੇ ਪਦਾਰਥਾਂ 'ਤੇ ਪੂਰਵ ਪਾਬੰਦੀ ਆ। ਜੇ ਕੋਈ ਵੇਚਦਾ ਫੜਿਆ ਗਿਆ, ਉਹਦਾ ਫਿਰ ਆਪਣੀ ਆਪ ਜ਼ਿੰਮੇਵਾਰੀ ਹੋਏ। ਸਾਡੀ ਹੱਥ ਜੋੜ ਕੇ ਹਰ ਇੱਕ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ, ਧੀਆਂ ਪੁੱਤਾਂ ਨੂੰ ਘਰੋਂ ਪਿਆਰ ਨਾਲ, ਸਰਕਾਰ ਨਾਲ ਭੇਜੋ, ਜੇ ਕੱਲ੍ਹ ਨੂੰ ਕੋਈ ਜਾਨੀ ਮਾਲ ਨੁਕਸਾਨ ਤਾਂ ਫਿਰ ਉਹ ਆਪ ਜ਼ਿੰਮੇਵਾਰੀ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਨਾ ਕਿਤੇ ਵੇਖਿਆ ਜਾ ਸਕਦਾ ਕਿ ਬਹੁਤ ਵਧੀਆ ਪਹਿਲਕਦਮੀ ਆ ਕਿ ਜਿਸ ਤਰੀਕੇ ਦੇ ਨਾਲ ਲੋਕ ਮੇਲੇ ਦੇ ਵਿੱਚ ਆ ਕੇ ਜਿਹੜਾ ਉਹ ਨਸ਼ੇ ਕਰਦੇ ਨੇ ਜਾਂ ਫਿਰ ਤਰ੍ਹਾਂ ਤਰ੍ਹਾਂ ਦੇ ਨਾਲ ਜਿਹੜੇ ਆ ਉਹ ਛੇੜਖਾਨੀਆਂ ਵੀ ਕਰਦੇ ਨੇ, ਉਹਨਾਂ ਨੂੰ ਸਖ਼ਤ ਤਾੜਨਾ ਕੀਤੀ ਗਈ ਆ ਕਿ ਜਿਸ ਨੂੰ ਇੱਕ ਧਾਰਮਿਕ ਪ੍ਰੋਗਰਾਮ ਦੀ ਤਰ੍ਹਾਂ ਮਨਾਇਆ ਜਾਵੇ, ਨਾ ਕਿ ਵਿਆਹ ਸ਼ਾਦੀ ਮੰਗਣ ਮਨਾਇਆ ਜਾਵੇ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब, फेसबुक, इंस्टाग्राम, एक्स और व्हाट्सएप चैनल पर।